Hello Chandanpreet, I'm very very happy for you. Not only for you but for all your batchmates. आपके सारे batchmates के शायद स्कोर 6.5 7.5 आए हैं. तो how was your experience at our place? एक्सपीरियंस ਤਾਂ ਬਹੁਤ ਗੁੱਡ ਹੀ ਕਿਉਂਕਿ ਮੈਂ ਬਸ 15 ਡੇਜ਼ ਲਾਏ ਆ ਤੇ 15 ਡੇਜ਼ 'ਚ ਮੇਰਾ ਇਹਨਾਂ ਦਾ ਰਿਜ਼ਲਟ ਆ ਗਿਆ ਵਾ ਬਾਕੀ ਥੋੜਾ 15 ਡੇਜ਼ 'ਚ ਤੁਸੀਂ ਕਨਸੈਂਟਰੇਟ ਪੂਰਾ ਕੀਤਾ ਹੈ? ਹਾਂਜੀ ਕੀਤਾ दैट्स वेरी गुड. ये देखो रिजल्ट इनका कितना अच्छा है. लिसनिंग रीडिंग 7 7.5, then overall it is 7 6.5 and 6. So just tell me, how was your experience? ਐਕਸਪੀਰੀਅੰਸ ਬਹੁਤ ਵਧੀਆ. ਇੱਥੇ ਇਨਵਾਇਰਨਮੈਂਟ ਬੜਾ ਵਧੀਆ ਸੀ ਬਿਕੋਜ਼ ਮੈਂ ਹੋਰ ਵੀ ਕਿਤੇ ਜਦੋਂ ਐਡਮਿਸ਼ਨ ਲੈਣ ਗਿਆ ਸੀ ਤਾਂ ਮੈਂ ਪਹਿਲਾਂ ਕਲਾਸਰੂਮ ਚੈੱਕ ਕਰਦਾ ਸੀ ਕਿ ਕਿਵੇਂ ਦੀ ਵਾਈਬ ਹੁੰਦੀ ਉੱਥੋਂ ਤੇ ਬਾਕੀ ਜਦੋਂ ਮੈਂ ਇੱਥੇ ਆਇਆ ਮੈਨੂੰ ਵਾਈਬ ਵੀ ਥੋੜੀ ਵਧੀਆ ਲੱਗੀ. ਇਨਵਾਇਰਨਮੈਂਟ ਵੀ ਸਹੀ ਸੀ ਤੇ ਇਸ ਕਰਕੇ ਮੈਂ ਆਈ ਐਮ ਵੈਰੀ ਹੈਪੀ ਫॉर ਯੂ ਕਿ ਇੰਨੀ ਛੋਟੀ ਏਜ 'ਚ ਤੁਸੀਂ ਵਾਈਬਸ ਪਹਿਚਾਨਦੇ ਹੋ. ਦੈਟਸ ਨਾਈਸ ਆਫ ਯੂ. ਔਰ ਤੁਸੀਂ ਕੀ ਮੈਸੇਜ ਦਿਓਗੇ ਬੱਚਿਆਂ ਨੂੰ, ਕਿਉਂਕਿ ਬੱਚੇ ਬਹੁਤ ਜ਼ਿਆਦਾ ਕਨਫਿਊਜ਼ ਸੀ ਕਿ 19 ਦਾ ਪੇਪਰ ਬੜਾ ਡਿਫਿਕਲਟ ਹੈ ਔਰ ਰਿਜ਼ਲਟ ਨਹੀਂ ਆਣਾ. ਤੁਹਾਡੇ ਇੱਥੇ ਜਿੰਨੇ 8 ਕੇ 10 ਬੱਚਿਆਂ ਨੇ ਪੇਪਰ ਦਿੱਤਾ ਹੈ ਕਿਸੇ ਦਾ ਵੀ ਸਕੋਰ 5 ਨਹੀਂ ਆਇਆ. ਕਿਉਂਕਿ ਪਹਿਲੀ ਗੱਲ ਤਾਂ ਆ ਮੈਂ ਵੀ ਟੈਨਸ਼ਨ ਲੈ ਗਿਆ ਸੀ ਉਦੋਂ. ਮੈਂ ਘਰ ਫੋਨ ਵੀ ਕਰਤਾ ਸੀ ਕਿ ਮੈਂ ਟੈਸਟ ਨਹੀਂ ਦੇਣਾ ਬਟ ਫਿਰ ਮੰਮਾ ਕਹਿੰਦੇ ਕਿ ਚੱਲ ਕੋਈ ਨਾ ਦੇ ਜੋ ਵੀ ਰਿਜ਼ਲਟ ਆਊਗਾ ਕੋਈ ਨਾ. ਤੇ ਬਾਕੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੁੰਦੀ, ਘਬਰਾਉਣ ਦੀ ਵੀ ਲੋੜ ਨਹੀਂ ਹੁੰਦੀ ਤੇ ਸਪੀਕਿੰਗ ਵੀ ਸਹੀ ਜਾਂਦੀ ਹੁੰਦੀ ਹੈ. ਬਾਕੀ ਕਨਸੈਂਟਰੇਸ਼ਨ ਨਾਲ ਪੜ੍ਹੋ ਬਾਕੀ ਆ ਜਾਂਦੇ ਰਿਜ਼ਲਟ ਵਧੀਆ. ਅਸੀਂ ਜਿੰਨਾ ਕਰਾਉਂਦੇ ਹਾਂ ਬਾਹਰੋਂ ਤੇ ਨਹੀਂ ਕੁਛ ਆਉਂਦਾ. ਨਾ 15 ਦਿਨ ਦੇ ਵਿੱਚ ਹੀ ਪੋਲਿਸ਼ਿੰਗਸ ਦੇ ਕੇ ਇਹਨਾਂ ਦਾ ਪੇਪਰ ਕਲੀਅਰ ਹੋ ਗਿਆ. ਐਂਡ ਬਿਲੀਵ ਮੀ ਪੇਪਰ ਦੀ ਡੇਟ ਕਦੀ ਵੀ ਡਿਫਿਕਲਟ ਨਹੀਂ ਹੁੰਦੀ. ਇਟ ਇਜ਼ ਆਲ ਇਨ ਯੋਰ ਹੈਡ. So this is a message what I would like to give you, and I would like to congratulate you again, and I congratulate your family also. Have a very very successful career. Thank you so much.